हेलो बच्चों, इस एपिसोड विच तुसी इन्हां बारे सिखोगे। वर्किंग कैपिटल टर्नओवर, फिक्स्ड असैट्स टर्नओवर, करंट असैट्स टर्नओवर, प्रॉफिटेबिलिटी रेशियोज, रिटर्न ऑन इन्वेस्टमेंट, अर्निंग पर शेयर, डिविडेंड पर शेयर, प्राइस अर्निंग रेशियो। कारज दरां यानी एक्टिविटी रेशियोज ਨੂੰ ਨਿਪੁੰਨਤਾ ਐਫੀਸ਼ੀਐਂਸੀ ਜਾਂ ਕਾਰਜਕੁਸ਼ਲਤਾ ਪਰਫਾਰਮੈਂਸ ਜਾਂ ਉਤਪਾਦਕ ਦਰਾਂ ਟਰਨਓਵਰ ਰੇਸ਼ੀਓਜ਼ ਵੀ ਕਿਹਾ ਜਾਂਦਾ ਹੈ। ਇਹਨਾਂ ਦਾ ਕੰਮ ਐਫੀਸ਼ੀਐਂਸੀ ਦਾ ਅਧਿਐਨ ਕਰਨਾ ਹੁੰਦਾ ਹੈ, ਜਿਸ ਨਾਲ ਐਂਟਰਪ੍ਰਾਈਜ਼ ਦੇ ਰਿਸੋਰਸਿਸ ਨੂੰ ਵਰਤਿਆ ਜਾਂਦਾ ਹੈ। ਰੇਸ਼ੀਓਜ਼ ਨੂੰ ਆਮ ਤੌਰ ਤੇ ਸੇਲਸ ਜਾਂ ਕਾਸਟ ਆਫ ਸੇਲਸ ਦੇ ਆਧਾਰ ਤੇ ਕੈਲਕੂਲੇਟ ਕੀਤਾ ਜਾਂਦਾ ਹੈ। ਹਾਇਰ ਟਰਨਓਵਰ ਰੇਸ਼ੋ ਦਾ ਅਰਥ ਕੈਪੀਟਲ ਜਾਂ ਰਿਸੋਰਸਿਸ ਦੀ ਵਧੀਆ ਵਰਤੋਂ, ਜਿਸ ਦਾ ਭਾਵ ਹੈ ਬੈਟਰ ਪ੍ਰੋਫਿਟੇਬਿਲਿਟੀ ਰੇਸ਼ੋ। ਕੁਝ ਇੰਪੋਰਟੈਂਟ ਐਕਟੀਵਿਟੀ ਰੇਸ਼ੋਜ਼ ਹਨ। ਇਨਵੈਂਟਰੀ ਟਰਨਓਵਰ ਰੇਸ਼ੋ, ਡੈਟਰਸ ਟਰਨਓਵਰ ਰੇਸ਼ੋ, debt collection period, payables turnover ratio, average payment period, working capital turnover ratio, fixed assets turnover ratio, current assets turnover ratio। इस एपिसोड विच असी लास्ट 3 एक्टिविटी रेशियोज दी चर्चा करांगे, भाव के वर्किंग कैपिटल टर्नओवर, फिक्स्ड असैट्स टर्नओवर अते करंट असैट्स टर्नओवर रेशियोज। ਕਾਰਜ ਪੂੰਜੀ ਉਤਪਾਦਕ ਦਰ ਵਰਕਿੰਗ ਕੈਪੀਟਲ ਟਰਨਓਵਰ ਰੇਸ਼ੋ। ਇਹ ਰੇਸ਼ੋ ਵਰਕਿੰਗ ਕੈਪੀਟਲ ਅਤੇ ਨੈਟ ਸੇਲਸ ਵਿਚਕਾਰ ਰਿਲੇਸ਼ਨਸ਼ਿਪ ਨੂੰ ਮੇਜ਼ਰ ਕਰਦੀ ਹੈ। ਇਹ ਰੇਸ਼ੋ ਦਰਸਾਉਂਦੀ ਹੈ ਇੱਕ ਐਂਟਰਪ੍ਰਾਈਜ਼ ਵਰਕਿੰਗ ਕੈਪੀਟਲ ਵਿੱਚ ਕਿੰਨੀ ਵਾਰ ਇਨਵੈਸਟ ਕਰਕੇ ਸੇਲ ਪ੍ਰੋਡਿਊਸ ਕਰਦੀ ਹੈ, ਭਾਵ ਕਿ ਕੀ ਵਰਕਿੰਗ ਕੈਪੀਟਲ ਸੇਲਸ ਕਰਨ ਦੇ ਲਈ ਇਫੈਕਟਿਵਲੀ ਯੂਟਿਲਾਈਜ਼ਡ ਹੋਈਆਂ ਹਨ ਜਾਂ ਨਹੀਂ। ਇਸ ਰੇਸ਼ੋ ਨੂੰ ਨੈਟ ਸੇਲਸ ਨੂੰ ਵਰਕਿੰਗ ਕੈਪੀਟਲ ਦੁਆਰਾ ਡਿਵਾਈਡ ਕਰਨ ਨਾਲ ਕੰਪਿਊਟ ਕੀਤਾ ਜਾ ਸਕਦਾ ਹੈ। ਨੈਟ ਸੇਲਸ ਤੋਂ ਭਾਵ ਹੈ ਟੋਟਲ ਸੇਲਸ ਮਾਈਨਸ ਸੇਲਸ ਰਿਟਰਨਸ ਅਤੇ ਵਰਕਿੰਗ ਕੈਪੀਟਲ ਦਾ ਅਰਥ ਹੈ excess of current assets over current liabilities, that is current assets minus current liabilities। इस रेशो ਨੂੰ ਆਮ ਤੌਰ ਤੇ number of times ਵਿੱਚ ਦਰਸਾਇਆ ਜਾਂਦਾ ਹੈ। ਇਹ non manufacturing concerns ਲਈ ਬਹੁਤ ਮਹੱਤਵਪੂਰਨ ਦਰ ਹੈ, ਜਿੱਥੇ working capital ਫਿਕਸਡ ਅਸੈਟਸ ਨਾਲੋਂ ਜ਼ਿਆਦਾ ਹੁੰਦੀ ਹੈ। ਇਹ ਵਰਕਿੰਗ ਕੈਪੀਟਲ ਦੀ ਯੂਟਿਲਾਈਜੇਸ਼ਨ ਵਿੱਚ ਐਫੀਸ਼ੀਐਂਸੀ ਨੂੰ ਦਰਸਾਉਂਦੀ ਹੈ। ਜਿੰਨੀ ਜ਼ਿਆਦਾ ਰੇਸ਼ੋ ਉਨਾ ਬਿਹਤਰ। ਫਿਰ ਵੀ ਐਕਸੈਸਿਵ ਰੇਸ਼ੋ ਓਵਰ ਟ੍ਰੇਡਿੰਗ ਨੂੰ ਦਰਸਾਉਂਦੀ ਹੈ ਅਤੇ ਲੋਅਰ ਰੇਸ਼ੋ ਅੰਡਰ ਟ੍ਰੇਡਿੰਗ ਨੂੰ ਦਰਸਾਉਂਦੀ ਹੈ। ਦੋਨੋਂ ਓਵਰ ਟ੍ਰੇਡਿੰਗ ਅਤੇ ਅੰਡਰ ਟ੍ਰੇਡਿੰਗ ਦੀਆਂ ਸਿਚੁਏਸ਼ਨਸ ਐਂਟਰਪ੍ਰਾਈਜ਼ ਦੀ ਵੀਕਨੈਸ ਨੂੰ ਦੱਸਦੀਆਂ ਹਨ। ਇਸ ਪ੍ਰਕਾਰ ਇਸ ਰੇਸ਼ੋ ਦਾ ਨਾਰਮਲ ਹੋਣਾ ਲਾਜ਼ਮੀ ਹੈ। ਇਹ ਰੇਸ਼ੋ ਸਟਾਕ ਟਰਨਓਵਰ ਰੇਸ਼ੋ ਨਾਲੋਂ ਵਧੀਆ ਹੈ, ਜਦੋਂ ਕਿ ਇਹ ਐਂਟਾਇਰ ਵਰਕਿੰਗ ਕੈਪੀਟਲ ਦੀ ਵਰਤੋਂ ਵਿੱਚ ਐਫੀਸ਼ੀਐਂਸੀ ਅਤੇ ਇਨਐਫੀਸ਼ੀਐਂਸੀ ਨੂੰ ਦਰਸਾਉਂਦੀ ਹੈ ਅਤੇ ਨਾ ਕਿ ਇਸ ਦੇ ਇੱਕ ਛੋਟੇ ਭਾਵ ਨੂੰ, ਭਾਵ ਕਿ ਸਟਾਕ ਵਿੱਚ ਇਨਵੈਸਟ ਕੀਤੀ ਕੈਪੀਟਲ। ਇਹ ਸਾਰੀ ਵਰਕਿੰਗ ਕੈਪੀਟਲ ਹੈ ਜੋ ਸੇਲਸ ਨੂੰ ਲੀਡ ਕਰਦੀ ਹੈ। एग्जाम्पल 1,
Calculate working capital turnover ratio from the following. Current assets rupees 10 lakh, current liabilities rupees 5 lakh, cash sales rupees 6 lakh, credit sales rupees 14 lakh 50,000, sales return rupees 50,000. Working capital turnover ratio is net sales divided by working capital. Net sales as shown in working notes. Net sales is equal to total sales minus sales returns is equal to cash sales plus credit sales minus sales returns is equal to 6 lakh plus 14 lakh 50,000 minus 50,000 is equal to 20 lakh 50,000 minus 50,000 is equal to 20 lakh. Working capital is equal to current assets minus current liabilities is equal to 10 lakh minus 5 lakh is equal to 5 lakh. Net sales have come out to be rupees 20 lakh and working capital has come out to be rupees 5 lakh. Thus, working capital turnover ratio is 20 lakh divided by 5 lakh, that is 4 times. अचल संपत्तियां उत्पादक दर, फिक्स्ड असेट्स टर्नओवर रेशियो. फिक्स्ड असेट टर्नओवर रेशियो फिक्स्ड ਅਸੈਟਸ ਅਤੇ ਨੈਟ ਸੇਲਸ ਵਿਚਕਾਰ ਰਿਲੇਸ਼ਨਸ਼ਿਪ ਨੂੰ ਦਰਸਾਉਂਦੀ ਹੈ. ਇਹ ਦਰਸਾਉਂਦੀ ਹੈ ਕਿ ਸੇਲ ਨੂੰ ਪ੍ਰਾਪਤ ਕਰਨ ਲਈ ਫਿਕਸਡ ਅਸੈਟਸ ਨੂੰ ਕਿੰਨਾ ਐਫੀਸ਼ੀਐਂਟਲੀ ਵਰਤਿਆ ਗਿਆ. ਇਸ ਨੂੰ ਨੈਟ ਸੇਲਸ ਨੂੰ ਨੈਟ ਫਿਕਸਡ ਅਸੈਟਸ ਨਾਲ ਡਿਵਾਈਡ ਕਰਨ ਦੁਆਰਾ ਪ੍ਰਾਪਤ ਕੀਤਾ ਜਾਂਦਾ ਹੈ. ਨੈਟ ਸੇਲਸ ਤੋਂ ਭਾਵ ਟੋਟਲ ਸੇਲਸ ਮਾਈਨਸ ਸੇਲਸ ਰਿਟਰਨਸ ਅਤੇ ਨੈਟ ਫਿਕਸਡ ਅਸੈਟਸ ਦਾ ਭਾਵ ਟੋਟਲ ਫਿਕਸਡ ਅਸੈਟਸ ਮਾਈਨਸ ਡੈਪਰੀਸੀਏਸ਼ਨ. ਇਸ ਦਰ ਨੂੰ ਆਮ ਤੌਰ ਤੇ ਨੰਬਰ ਆਫ ਟਾਈਮਸ ਵਿੱਚ ਦਰਸਾਇਆ ਜਾਂਦਾ ਹੈ. ਜਦੋਂ ਪ੍ਰੀਵੀਅਸ ਪੀਰੀਅਡ ਜਾਂ ਇੰਡਸਟਰੀ ਸਟੈਂਡਰਡ ਨਾਲ ਕੰਪੈਰੀਜ਼ਨ ਕੀਤਾ ਜਾਂਦਾ ਹੈ, ਇਹ ਦਰਸਾਉਂਦਾ ਹੈ ਕਿ ਫਿਕਸਡ ਅਸੈਟਸ ਵਿੱਚ ਇਨਵੈਸਟਮੈਂਟ ਜੁਡੀਸ਼ੀਅਸ ਹੈ ਜਾਂ ਨਹੀਂ. ਇੱਕ ਹਾਈ ਰੇਸ਼ੀਓ ਫਿਕਸਡ ਅਸੈਟਸ ਦੇ ਐਫੀਸ਼ੀਐਂਟ ਯੂਟਿਲਾਈਜੇਸ਼ਨ ਨੂੰ ਦਰਸਾਉਂਦਾ ਹੈ. ਦੂਜੇ ਪਾਸੇ ਇੱਕ ਲੋ ਰੇਸ਼ੀਓ ਇਨਐਫੀਸ਼ੀਐਂਟ ਯੂਟਿਲਾਈਜੇਸ਼ਨ ਨੂੰ ਦਰਸਾਉਂਦੀ ਹੈ. ਰੇਸ਼ੀਓ ਵਿੱਚ ਵਾਧਾ ਦੱਸਦਾ ਹੈ ਕਿ ਇਸ ਵਿੱਚ ਫਿਕਸਡ ਅਸੈਟਸ ਦੇ ਯੂਟਿਲਾਈਜੇਸ਼ਨ ਵਿੱਚ ਵਾਧਾ ਹੈ. ਜੇਕਰ ਰੇਸ਼ੀਓ ਵਿੱਚ ਗਿਰਾਵਟ ਆਉਂਦੀ ਹੈ, ਇਹ ਦਰਸਾਉਂਦੀ ਹੈ ਕਿ ਫਿਕਸਡ ਅਸੈਟਸ ਖਾਲੀ ਹਨ ਅਤੇ ਇਸ ਲਈ ਮੈਨੇਜਮੈਂਟ ਨੂੰ ਡਿਕਲਾਈਨ ਦੇ ਕਾਰਨ ਨੂੰ ਸੁਨਿਸ਼ਚਿਤ ਕਰਨ ਲਈ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ. Example 2. Calculate fixed assets turnover ratio from the following information. Sales rupees 16 lakh, sales return rupees 1 lakh, gross fixed assets rupees 5 lakh 50,000, accumulated depreciation rupees 50,000. Fixed asset turnover है net sales divided by net fixed assets. Working notes ਦੇ अंतर्गत दर्शाए अनुसार net sales ਹਨ rupees 15 lakh, total sales minus sales returns ਅਤੇ net fixed assets ਆਉਂਦੀਆਂ ਹਨ rupees 5 lakh, total fixed assets minus depreciation. ਇਸ ਪ੍ਰਕਾਰ
फिक्स्ड असेट टर्नओवर रेशो है ₹15 लाख डिवाइडेड बाय 5 लाख पाव के 3 टाइम्स। चालू संपत्तियां उत्पाद दर करंट असेट्स टर्नओवर रेशो। ਇਹ ਰੇਸ਼ੋ ਨੈਟ ਸੇਲਸ ਅਤੇ ਕਰੰਟ ਅਸੈਟਸ ਵਿਚਕਾਰ ਰਿਲੇਸ਼ਨਸ਼ਿਪ ਨੂੰ ਦਰਸਾਉਂਦੀ ਹੈ। ਇਸ ਰੇਸ਼ੋ ਨੂੰ ਨੈਟ ਸੇਲਸ ਡਿਵਾਈਡਡ ਬਾਈ ਕਰੰਟ ਅਸੈਟਸ ਦੁਆਰਾ ਕੈਲਕੂਲੇਟ ਕੀਤਾ ਜਾਂਦਾ ਹੈ। ਨੈਟ ਸੇਲਸ ਤੋਂ ਭਾਵ ਟੋਟਲ ਸੇਲਸ ਮਾਈਨਸ ਸੇਲਸ ਰਿਟਰਨਸ ਅਤੇ ਕਰੰਟ ਅਸੈਟਸ ਉਹ ਅਸੈਟਸ ਹਨ ਜੋ ਕਿ ਜਾਂ ਤਾਂ ਕੈਸ਼ ਦੇ ਰੂਪ ਵਿੱਚ ਜਾਂ ਕੈਸ਼ ਇਕੁਇਵੈਲੈਂਟਸ ਜਾਂ ਕੈਸ਼ ਵਿੱਚ ਅਤੇ ਸ਼ਾਰਟ ਟਾਈਮ ਅੰਦਰ ਕੈਸ਼ ਇਕੁਇਵੈਲੈਂਟਸ ਵਿੱਚ ਕਨਵਰਟ ਕੀਤੀਆਂ ਜਾ ਸਕਦੀਆਂ ਹਨ, ਕਹਿ ਲਓ 1 ਸਾਲ ਦੇ ਅੰਦਰ। ਇਸ ਦਰ ਨੂੰ ਆਮ ਤੌਰ ਤੇ ਨੰਬਰ ਆਫ ਟਾਈਮਸ ਵਿੱਚ ਦਰਸਾਇਆ ਜਾਂਦਾ ਹੈ। ਇਸ ਰੇਸ਼ੋ ਦਾ ਆਬਜੈਕਟਿਵ ਐਫੀਸ਼ੀਐਂਸੀ ਨੂੰ ਸੁਨਿਸ਼ਚਿਤ ਕਰਨਾ ਹੁੰਦਾ ਹੈ, ਜਿਸ ਨਾਲ ਕਰੰਟ ਅਸੈਟਸ ਨੂੰ ਵਰਤਿਆ ਜਾਂਦਾ ਹੈ। ਇਹ ਕਰੰਟ ਅਸੈਟਸ ਵਿੱਚ ਪਰ ਰੁਪੀ ਆਫ ਇਨਵੈਸਟਮੈਂਟ ਤੇ ਜਨਰੇਟਡ ਸੇਲਸ ਵਿੱਚ ਫਰਮ ਦੀ ਐਬਿਲਿਟੀ ਨੂੰ ਦਰਸਾਉਂਦਾ ਹੈ। ਆਮ ਤੌਰ ਤੇ ਹਾਈ ਰੇਸ਼ੋ ਕਰੰਟ ਅਸੈਟਸ ਦੀ ਮੈਨੇਜਮੈਂਟ ਵਿੱਚ ਜ਼ਿਆਦਾ ਐਫੀਸ਼ੀਐਂਸੀ ਨੂੰ ਦਰਸਾਉਂਦਾ ਹੈ। Example 3. Calculate current assets turnover ratio from the given information. Total assets ₹50,000, fixed assets ₹30,000, sales ₹1 lakh. Current assets turnover ratio ਹੁੰਦੀ ਹੈ net sales divided by current assets. net sales ਨੂੰ ਦਿੱਤਾ ਗਿਆ ਹੈ 1 lakh ਅਤੇ current assets ਹਨ total assets minus fixed assets ਭਾਵ ਕੇ ₹20,000। ਇਸ ਤਰ੍ਹਾਂ current asset turnover ratio 5 times ਹੈ। ਆਓ ਹੁਣ ਚਰਚਾ ਕਰਦੇ ਹਾਂ ਲਾਭ ਦਰਾਂ ਯਾਨੀ ਪ੍ਰੋਫਿਟੇਬਿਲਿਟੀ ਰੇਸ਼ੋਜ਼ ਬਾਰੇ। ਪ੍ਰੋਫਿਟੇਬਿਲਿਟੀ ਰੇਸ਼ੋਜ਼ ਅਕਾਊਂਟਿੰਗ ਪੀਰੀਅਡ ਦੌਰਾਨ ਐਂਟਰਪ੍ਰਾਈਜ਼ ਦੇ ਵਰਕਿੰਗ ਦੇ ਨਤੀਜਿਆਂ ਨੂੰ ਮੇਜ਼ਰ ਕਰਦੀ ਹੈ। ਪ੍ਰੋਫਿਟਸ ਦਾ ਸੇਲਸ ਅਤੇ ਇਨਵੈਸਟਮੈਂਟ ਲੈਵਲ ਨਾਲ ਕੰਪੈਰੀਜ਼ਨ ਕੀਤਾ ਜਾਂਦਾ ਹੈ। ਇੱਕ ਲੋ ਪ੍ਰੋਫਿਟੇਬਿਲਿਟੀ ਰੇਸ਼ੋ ਐਕਸਪੈਂਸਸ ਉੱਤੇ ਕੰਟਰੋਲ ਦੀ ਕਮੀ ਕਾਰਨ ਹੁੰਦਾ ਹੈ। ਬੈਂਕਰਸ, ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਅਤੇ ਦੂਜੇ ਕ੍ਰੈਡੀਟਰਸ ਪ੍ਰੋਫਿਟੇਬਿਲਿਟੀ ਰੇਸ਼ੋਜ਼ ਨੂੰ ਇੱਕ ਇੰਡੀਕੇਟਰ ਦੀ ਤਰ੍ਹਾਂ ਦੇਖਦੇ ਹਨ ਕਿ ਕੀ ਫਰਮ ਬੋਰੋਡ ਫੰਡਸ ਦੀ ਵਰਤੋਂ ਵਜੋਂ ਇੰਟਰਸਟ ਦੀ ਅਦਾਇਗੀ ਨਾਲੋਂ ਜ਼ਿਆਦਾ ਕਮਾਉਂਦੀ ਹੈ ਜਾਂ ਨਹੀਂ ਅਤੇ ਕੀ ਉਹਨਾਂ ਦੁਆਰਾ ਡੈਟ ਦੀ ਅਲਟੀਮੇਟ ਰੀਪੇਮੈਂਟ ਸਹੀ ਤੌਰ ਤੇ ਨਿਸ਼ਚਿਤ ਜਾਪਦੀ ਹੈ। ਓਨਰਸ ਵੀ ਪ੍ਰੋਫਿਟੇਬਿਲਿਟੀ ਨੂੰ ਜਾਣਨ ਦੇ ਇੱਛੁਕ ਹੁੰਦੇ ਹਨ, ਜਿਵੇਂ ਕਿ ਇਹ ਰਿਟਰਨ ਨੂੰ ਦਰਸਾਉਂਦਾ ਹੈ ਜਿਹੜੀ ਉਹ ਇਨਵੈਸਟਮੈਂਟ ਤੇ ਪ੍ਰਾਪਤ ਕਰ ਸਕਦੇ ਹਨ। ਕੁਝ ਇੰਪੋਰਟੈਂਟ ਪ੍ਰੋਫਿਟੇਬਿਲਿਟੀ ਰੇਸ਼ੋਜ਼ ਹਨ ਗ੍ਰੋਸ ਪ੍ਰੋਫਿਟ ਰੇਸ਼ੋ, ਨੈਟ ਪ੍ਰੋਫਿਟ ਰੇਸ਼ੋ, ਆਪਰੇਟਿੰਗ ਰੇਸ਼ੋ, return on investment ratio, earning per share ratio, dividend per share ratio and price earning ratio. ਕੁੱਲ ਲਾਭ ਦਰ ਗ੍ਰੋਸ ਪ੍ਰੋਫਿਟ ਰੇਸ਼ੋ। ਇਹ ਰੇਸ਼ੋ ਗ੍ਰੋਸ ਪ੍ਰੋਫਿਟ ਅਤੇ ਨੈਟ ਸੇਲਸ ਵਿਚਕਾਰ ਰਿਲੇਸ਼ਨਸ਼ਿਪ ਸਥਾਪਿਤ ਕਰਦੀ ਹੈ। ਇਸ ਦੀ ਕੈਲਕੂਲੇਸ਼ਨ ਗ੍ਰੋਸ ਪ੍ਰੋਫਿਟਸ ਨੂੰ
ਨੈਟ ਸੇਲਸ ਨਾਲ ਡਿਵਾਈਡ ਅਤੇ 100 ਨਾਲ ਮਲਟੀਪਲਾਈ ਕਰਨ ਤੇ ਹੁੰਦੀ ਹੈ। ਗ੍ਰੋਸ ਪ੍ਰੋਫਿਟ ਟ੍ਰੇਡਿੰਗ ਅਕਾਊਂਟ ਵਿੱਚ ਦਰਸਾਈ ਜਾਂਦੀ ਹੈ। ਇਹ ਕਾਸਟ ਆਫ ਗੁੱਡਸ ਸੋਲਡ ਅਤੇ ਨੈਟ ਸੇਲਸ ਦਾ ਵਾਧਾ ਹੈ, ਭਾਵ ਕਿ ਨੈਟ ਸੇਲਸ ਮਾਈਨਸ ਕਾਸਟ ਆਫ ਗੁੱਡਸ ਸੋਲਡ, ਅਤੇ ਕਾਸਟ ਆਫ ਗੁੱਡਸ ਸੋਲਡ ਨੂੰ ਕੈਲਕੂਲੇਟ ਕੀਤਾ ਜਾਂਦਾ ਹੈ ਓਪਨਿੰਗ ਸਟਾਕ ਪਲੱਸ ਨੈਟ ਪਰਚੇਜ਼ਸ ਪਲੱਸ ਡਾਇਰੈਕਟ ਐਕਸਪੈਂਸਿਸ ਮਾਈਨਸ ਕਲੋਜ਼ਿੰਗ ਸਟਾਕ, ਅਤੇ ਨੈਟ ਸੇਲਸ ਮੀਨ ਟੋਟਲ ਸੇਲਸ ਮਾਈਨਸ ਸੇਲਸ ਰਿਟਰਨਸ। ਗ੍ਰੋਸ ਪ੍ਰੋਫਿਟ ਰੇਸ਼ੋ ਇੰਡੀਕੇਟ ਕਰਦੀ ਹੈ 100 ਰੁਪਏ ਦੀ ਸੇਲ ਤੇ earned average gross profit। ਲਿਮਿਟ ਜਿਸ ਤੋਂ ਬਾਹਰ ਸੈਲਿੰਗ ਪ੍ਰਾਈਸ ਵਿੱਚ ਕਮੀ ਕਰਕੇ ਲਾਸ ਹੋਏਗਾ। ਸੇਲਸ ਦਾ ਕਿਹੜਾ ਭਾਗ ਆਪਰੇਟਿੰਗ ਐਕਸਪੈਂਸਿਸ ਅਤੇ ਨਾਨ ਆਪਰੇਟਿੰਗ ਐਕਸਪੈਂਸਿਸ ਦੀ ਅਦਾਇਗੀ ਅਤੇ ਰਿਜ਼ਰਵਸ ਕ੍ਰੀਏਟ ਕਰਨ ਨੂੰ ਕਵਰ ਕਰਨ ਲਈ ਬਚਦਾ ਹੈ। ਹਾਈ ਰੇਸ਼ੋ ਜ਼ਿਆਦਾ ਐਫੀਸ਼ੀਐਂਟ ਪ੍ਰੋਡਕਸ਼ਨ ਅਤੇ ਪਰਚੇਜ਼ ਮੈਨੇਜਮੈਂਟ। ਗ੍ਰੋਸ ਪ੍ਰੋਫਿਟ ਰੇਸ਼ੋ ਦੇ ਆਬਜੈਕਟਿਵਸ ਹਨ ਸੈਲਿੰਗ ਪ੍ਰਾਈਸ ਨੂੰ ਸੁਨਿਸ਼ਚਿਤ ਕਰਨਾ ਤਾਂ ਕਿ ਆਪਰੇਟਿੰਗ ਐਕਸਪੈਂਸਿਸ, ਫਿਕਸਡ ਚਾਰजेस, ਡਿਵੀਡੈਂਡਸ ਅਤੇ ਬਿਲਡਿੰਗ ਅਪ ਰਿਜ਼ਰਵਸ ਨੂੰ ਕਵਰ ਕਰਨ ਲਈ ਐਡਿਕੁਏਟ ਗ੍ਰੋਸ ਪ੍ਰੋਫਿਟ ਹੋਵੇ। ਇਹ ਸੁਨਿਸ਼ਚਿਤ ਕਰਨਾ ਕਿ ਸੈਲਿੰਗ ਪ੍ਰਾਈਸ ਪਰ ਯੂਨਿਟ ਫਰਮਸ ਦੇ ਆਪਰੇਸ਼ਨਸ ਤੇ ਲਾਸਸ ਵਿੱਚ ਬਿਨਾਂ ਨਤੀਜੇ ਤੋਂ ਕਿੰਨਾ ਘੱਟ ਕਰਦਾ ਹੈ। ਗ੍ਰੋਸ ਪ੍ਰੋਫਿਟ ਰੇਸ਼ੋ ਜਦੋਂ ਪਿਛਲੇ ਸਾਲਾਂ ਨਾਲ ਕੰਪੇਅਰ ਹੁੰਦਾ ਹੈ, ਜੇਕਰ ਸਿਗਨੀਫੀਕੈਂਟਲੀ ਡਿਫਰੈਂਟ ਹੋਵੇ ਤਾਂ ਇਸ ਚੇਂਜ ਦੇ ਕਾਰਨ ਨੂੰ ਮੈਨੇਜਮੈਂਟ ਨੂੰ ਇਨਵੈਸਟੀਗੇਟ ਕਰਨਾ ਹੁੰਦਾ ਹੈ। ਗ੍ਰੋਸ ਪ੍ਰੋਫਿਟ ਰੇਸ਼ੋ ਟ੍ਰੇਡਿੰਗ ਐਕਟੀਵਿਟੀਜ਼ ਦੀ ਐਫੀਸ਼ੀਐਂਸੀ ਅਤੇ ਸੈਲਿੰਗ ਪ੍ਰਾਈਸਿਸ ਦੀ ਐਡਿਕੁਏਸੀ ਦੀ ਇੱਕ ਰਿਲਾਇਬਲ ਗਾਈਡ ਹੈ। ਇਹ ਰੇਸ਼ੋ ਹੇਠ ਲਿਖੇ ਕਾਰਨਾਂ ਕਰਕੇ ਵਧ ਸਕਦੀ ਹੈ। Constant cost of goods sold ਨਾਲ higher sales prices, constant sales prices ਨਾਲ lower cost of goods sold। ਨਿਰੀਖਣ ਕਰਨ ਲਈ ਕਿ ਰੇਸ਼ੋ ਸੈਟਿਸਫੈਕਟਰੀ ਹੈ ਜਾਂ ਨਹੀਂ, ਇਸ ਨੂੰ ਇਸ ਦੀ ਆਪਣੀ ਹੀ ਪਿਛਲੀ ਰੇਸ਼ੋ ਨਾਲ ਕੰਪੇਅਰ ਕੀਤਾ ਜਾਂਦਾ ਹੈ ਜਾਂ ਸੇਮ ਇੰਡਸਟਰੀ ਵਿੱਚ ਸਿਮਿਲਰ ਫਰਮਸ ਦੀ ਰੇਸ਼ੋਜ਼ ਦੇ ਨਾਲ ਕੰਪੈਰੀਜ਼ਨ ਕੀਤਾ ਜਾਂਦਾ ਹੈ। ਗ੍ਰੋਸ ਪ੍ਰੋਫਿਟ ਰੇਸ਼ੋ ਵਿੱਚ ਗਿਰਾਵਟ ਕੰਸਰਨ ਦਾ ਮੈਟਰ ਹੈ ਅਤੇ ਇਸ ਦੇ ਰੀਜ਼ਨਸ ਦਾ ਕੇਅਰਫੁਲੀ ਇਨਵੈਸਟੀਗੇਸ਼ਨ ਹੋਣਾ ਚਾਹੀਦਾ ਹੈ। ਇਹ ਕਈ ਰੀਜ਼ਨਸ ਕਰਕੇ ਹੋ ਸਕਦਾ ਹੈ, ਜਿਵੇਂ ਕਿ ਮਟੀਰੀਅਲਸ ਦੇ ਪ੍ਰਾਈਸਿਸ ਵੱਧ ਸਕਦੇ ਹਨ ਜਾਂ ਵੇਜਸ ਵੱਧ ਸਕਦੀਆਂ ਹਨ ਅਤੇ ਇਸ ਦੇ ਪ੍ਰਪੋਰਸ਼ਨ ਵਿੱਚ ਸੈਲਿੰਗ ਪ੍ਰਾਈਸ ਵਿੱਚ ਵਾਧਾ ਨਹੀਂ ਵੀ ਹੋ ਸਕਦਾ। ਵੇਜਸ ਜਾਂ ਮਟੀਰੀਅਲਸ ਦੇ ਪ੍ਰਾਈਸਿਸ ਵਿੱਚ ਰਿਲੇਟਿਵ ਫਾਲ ਤੋਂ ਬਿਨਾਂ ਸੈਲਿੰਗ ਪ੍ਰਾਈਸ ਵਿੱਚ ਗਿਰਾਵਟ ਦਾ ਆਉਣਾ, ਕਲੋਜ਼ਿੰਗ ਸਟਾਕ ਦਾ ਗਲਤ ਵੈਲਿਊ ਤੇ ਲਿਆ ਹੋਣਾ ਜਾਂ ਗਲਤ ਲਿਆ ਜਾਣਾ, ਗ੍ਰੋਸ ਪ੍ਰੋਫਿਟ ਅਤੇ ਗ੍ਰੋਸ ਪ੍ਰੋਫਿਟ ਰੇਸ਼ੋ ਗਿਰ ਜਾਏਗੀ ਜੇਕਰ ਸਟਾਕ ਦੀ ਵੈਲਿਊ ਘੱਟ ਪਾਈ ਜਾਵੇ। ਜੇਕਰ ਪਿਛਲੇ ਸਾਲ ਵਿੱਚ ਕਲੋਜ਼ਿੰਗ ਸਟਾਕ ਦੀ ਵੈਲਿਊ ਜ਼ਿਆਦਾ ਪਾਈ ਹੋਏ, ਗ੍ਰੋਸ ਪ੍ਰੋਫਿਟ ਅਤੇ ਗ੍ਰੋਸ ਪ੍ਰੋਫਿਟ ਰੇਸ਼ੋ ਗਿਰ ਜਾਏਗੀ ਜਦੋਂ ਕਿ ਓਪਨਿੰਗ ਸਟਾਕ ਨੂੰ ਇੱਕ ਹਾਇਰ ਫਿਗਰ ਤੇ ਦਰਸਾਇਆ ਗਿਆ ਹੈ। ਗੁੱਡਸ ਦੀ ਮਿਸ ਐਪਰੋਪ੍ਰੀਏਸ਼ਨ ਤਾਂ ਕਿ ਫਰਮ ਉਹਨਾਂ ਦੀ ਪੇਮੈਂਟ ਕਰੇ ਪਰੰਤੂ ਕੋਈ ਹੋਰ ਉਸ ਨੂੰ ਦੂਰ ਲੈ ਜਾਵੇ। ਵੇਸਟੇਜਸ ਅਤੇ ਲਾਸਸ ਆਦਿ। ਪੀਰੀਅਡ ਦੇ ਕਲੋਜ਼ ਹੋਣ ਤੇ ਡਿਸਪੈਚਡ ਗੁੱਡਸ ਤੋਂ ਅਰਾਈਜ਼ ਹੋਈਆਂ ਸੇਲਸ ਨੂੰ ਦਰਜ ਕਰਨ ਦੇ ਫੇਲੀਅਰ ਤੇ। ਸ਼ੁੱਧ ਲਾਭ ਦਰ ਨੈਟ ਪ੍ਰੋਫਿਟ ਰੇਸ਼ੋ
ਇਹ ਰੇਸ਼ੋ ਨੈਟ ਪ੍ਰੋਫਿਟਸ ਤੋਂ ਨੈਟ ਸੇਲਸ ਵਿਚਕਾਰ ਰਿਲੇਸ਼ਨਸ਼ਿਪ ਨੂੰ ਸਥਾਪਿਤ ਕਰਦੀ ਹੈ। ਇਸ ਨੂੰ ਨੈਟ ਪ੍ਰੋਫਿਟਸ ਨੂੰ ਨੈਟ ਸੇਲਸ ਦੁਆਰਾ ਡਿਵਾਈਡ ਕਰਕੇ ਅਤੇ 100 ਨਾਲ ਮਲਟੀਪਲਾਈ ਕਰਕੇ ਕੈਲਕੂਲੇਟ ਕੀਤਾ ਜਾਂਦਾ ਹੈ। ਨੈਟ ਪ੍ਰੋਫਿਟ ਨੂੰ ਡਾਇਰੈਕਟ ਕਾਸਟਸ ਨੂੰ ਡਿਡਕਟ ਕਰਨ ਤੋਂ ਬਾਅਦ ਨਿਕਾਲਿਆ ਜਾਂਦਾ ਹੈ। ਨੈਟ ਪ੍ਰੋਫਿਟ is equal to net sales minus cost of goods sold minus direct expenses minus indirect expenses minus taxes. Net sales is equal to total sales minus sales return. ਇਸ ਨੂੰ ਜਨਰਲੀ ਪਰਸੈਂਟੇਜ ਦੇ ਟਰਮਸ ਵਿੱਚ ਐਕਸਪ੍ਰੈਸ ਕੀਤਾ ਜਾਂਦਾ ਹੈ। ਨੈਟ ਪ੍ਰੋਫਿਟ ਰੇਸ਼ੋ ਇੱਕ 100 ਰੁਪੀਸ ਦੀ ਸੇਲਸ ਤੇ ਅਰਨ ਕੀਤੇ ਨੈਟ ਮਾਰਜਿਨ ਅਤੇ ਸੇਲਸ ਦੇ ਬਚੇ ਭਾਗ ਨੂੰ ਡਿਵੀਡੈਂਡ ਅਤੇ ਰਿਜ਼ਰਵਸ ਕ੍ਰੀਏਟ ਕਰਨ ਨੂੰ ਦਰਸਾਉਂਦਾ ਹੈ। ਜਿੰਨੀ ਹਾਈ ਰੇਸ਼ੋ ਉਨੀ ਜ਼ਿਆਦਾ ਐਫੀਸ਼ੀਐਂਟ ਆਪਰੇਟਿੰਗ ਮੈਨੇਜਮੈਂਟ। ਆਪਰੇਟਿੰਗ ਰੇਸ਼ੋ ਆਪਰੇਟਿੰਗ ਰੇਸ਼ੋ ਨੂੰ ਆਪਰੇਟਿੰਗ ਕਾਸਟਸ ਅਤੇ ਨੈਟ ਸੇਲਸ ਵਿਚਕਾਰ ਰਿਲੇਸ਼ਨਸ਼ਿਪ ਸਥਾਪਿਤ ਕਰਨ ਲਈ ਕੈਲਕੂਲੇਟ ਕੀਤਾ ਜਾਂਦਾ ਹੈ। ਆਪਰੇਟਿੰਗ ਰੇਸ਼ੋ ਨੂੰ ਆਪਰੇਟਿੰਗ ਕਾਸਟ ਨੂੰ ਨੈਟ ਸੇਲਸ ਦੁਆਰਾ ਡਿਵਾਈਡ ਕਰਕੇ ਅਤੇ 100 ਨਾਲ ਮਲਟੀਪਲਾਈ ਕਰਕੇ ਕੈਲਕੂਲੇਟ ਕੀਤਾ ਜਾਂਦਾ ਹੈ। ਆਪਰੇਟਿੰਗ ਕਾਸਟ is equal to cost of goods sold plus operating expenses like administrative, selling and distribution, and finance expenses. Net sales is equal to total sales minus sales return. ਇਸ ਰੇਸ਼ੋ ਨੂੰ ਜਨਰਲੀ ਪਰਸੈਂਟੇਜ ਦੀ ਟਰਮਸ ਵਿੱਚ ਐਕਸਪ੍ਰੈਸ ਕੀਤਾ ਜਾਂਦਾ ਹੈ। ਇਸ ਰੇਸ਼ੋ ਨੂੰ 100 ਰੁਪੀਸ ਦੇ ਮੁੱਲ ਦੀਆਂ ਗੁੱਡਸ ਦੀ ਸੇਲ ਦੇ ਐਵਰੇਜ ਆਪਰੇਟਿੰਗ ਕਾਸਟ ਨੂੰ ਦਰਸਾਉਂਦੀ ਹੈ। ਜਿੰਨੀ ਲੋ ਰੇਸ਼ੋ ਉਨਾ ਜ਼ਿਆਦਾ ਆਪਰੇਟਿੰਗ ਪ੍ਰੋਫਿਟ, ਨਾਨ ਆਪਰੇਟਿੰਗ ਐਕਸਪੈਂਸਸ, ਡਿਵੀਡੈਂਡ ਦੀ ਪੇਮੈਂਟ ਅਤੇ ਰਿਜ਼ਰਵਸ ਨੂੰ ਕ੍ਰੀਏਟ ਕਰਨ ਨੂੰ ਕਵਰ ਕਰਨ ਲਈ ਉਪਲਬਧ ਹੁੰਦਾ ਹੈ। ਨਿਵੇਸ਼ ਦਰ ਤੇ ਰਿਟਰਨ, ਰਿਟਰਨ ਔਨ ਇਨਵੈਸਟਮੈਂਟ ਰੇਸ਼ੋ ਯਾਨੀ ROI ਰੇਸ਼ੋ। ਇਹ ਰੇਸ਼ੋ ਨੈਟ ਪ੍ਰੋਫਿਟਸ ਬਿਫੋਰ ਇੰਟਰਸਟ ਅਤੇ ਕੈਪੀਟਲ ਇੰਪਲੋਇਡ ਵਿਚਕਾਰ ਰਿਲੇਸ਼ਨਸ਼ਿਪ ਨੂੰ ਸਥਾਪਿਤ ਕਰਦੀ ਹੈ। ਇਸ ਨੂੰ ਕੈਲਕੂਲੇਟ ਕੀਤਾ ਜਾ ਸਕਦਾ ਹੈ net profit before interest and tax and dividend divided by capital employed multiplied by 100. Capital employed is equal to share capital, preference and equity plus reserves plus long-term loans minus fictitious assets like preliminary expenses minus non-operating assets like investments, ਜਾਂ capital employed is equal to fixed assets, that is cost minus depreciation plus working capital, that is current assets minus current liabilities. Return on investment ਜਾਂ return on capital employed enterprise ਦੀ overall performance ਦਾ ਨਿਰੀਖਣ ਕਰਦੀ ਹੈ। ਇਹ ਪ੍ਰਤੀ 100 ਰੁਪਏ ਦੇ long term investment ਵਿੱਚ capital employed ਤੇ firm ਦੁਆਰਾ generated profit ਨੂੰ ਦਰਸਾਉਂਦਾ ਹੈ। ਜਿੰਨੀ high ratio ਉਨੀ ਜ਼ਿਆਦਾ capital employed ਦੀ ਵਰਤੋਂ ਅਤੇ ਉਨੀ efficient management। ਦੇਖਣ ਲਈ ਕਿ ਕੀ ਰੇਸ਼ੋ ਸੈਟਿਸਫੈਕਟਰੀ ਹੈ ਜਾਂ ਨਹੀਂ, ਇਸ ਨੂੰ ਸਿਮਿਲਰ ਐਂਟਰਪ੍ਰਾਈਜ਼ਸ ਦੀਆਂ ਰੇਸ਼ੋਜ਼ ਜਾਂ ਆਪਣੀਆਂ ਹੀ ਪਾਸਟ ਰੇਸ਼ੋਜ਼ ਨਾਲ ਜਾਂ ਇੰਡਸਟਰੀ ਐਵਰੇਜ ਨਾਲ ਮਿਲਾਇਆ ਜਾਂਦਾ ਹੈ।
Example 4. From the following details, calculate return on investment. Equity share capital rupees 5 lakh, preference share capital rupees 1 lakh, general reserve rupees 1,50,000, 10% debentures rupees 5 lakh, current liabilities rupees 1 lakh, discount on shares rupees 5,000, net profit after debenture interest but before income tax rupees 1 lakh. Return on investment is equal to net profit before interest and taxes divided by capital employed into 100. Net profit before interest and taxes working notes which दर्शाए अनुसार आउंदा है 1,50,000 ਅਤੇ capital employed ਆਉਂਦੀ ਹੈ 12,45,000। इस प्रकार return on investment ratio is equal to 1,50,000 divided by 12,45,000 into 100 जो कि आउंदी है approximately 12.5%। प्रति शेयर कमाई दर अर्निंग पर शेयर रेशो ਇਹ ਰੇਸ਼ੋ ਪਰ ਸ਼ੇਅਰ ਬੇਸਿਸ ਤੇ ਇਕੁਇਟੀ ਸ਼ੇਅਰ ਹੋਲਡਰ ਤੇ ਅਵੇਲੇਬਲ ਅਰਨਿੰਗਸ ਨੂੰ ਨਾਪਦੀ ਹੈ। ਅਰਨਿੰਗ ਪਰ ਸ਼ੇਅਰ ਰੇਸ਼ੋ ਨੂੰ ਇਸ ਤਰ੍ਹਾਂ ਕੈਲਕੂਲੇਟ ਕੀਤਾ ਜਾਂਦਾ ਹੈ। net profit after interest, tax and preference dividend divided by number of equity shares. Net profit after interest, tax and preference dividend long-term loans, tax ਅਤੇ preference share, dividend ਦੀ payment ਤੋਂ business ਇੱਕ business ਦੁਆਰਾ ਕਮਾਇਆ net profit ਹੈ। ਇਸ ਰੇਸ਼ੋ ਦਾ ਹਿਸਾਬ ਲਗਾਉਣ ਦਾ objective per equity share basis ਤੇ ਇੱਕ ਕੰਪਨੀ ਦੀ profitability ਨੂੰ ਨਿਕਾਲਣਾ ਹੈ। ਇਹ ਰੇਸ਼ੋ profit earning capacity ਦੀ ਰੋਸ਼ਨੀ ਵਿੱਚ ਸ਼ੇਅਰਸ ਦੇ ਪ੍ਰੀਵੇਲਿੰਗ ਮਾਰਕੀਟ ਨੂੰ ਨਿਕਾਲਣ ਲਈ ਮਦਦ ਕਰਦੀ ਹੈ। ਜ਼ਿਆਦਾ ਅਰਨਿੰਗ ਪਰ ਸ਼ੇਅਰ ਉਨੀ ਚੰਗੀ ਕੰਪਨੀ ਦੀ ਪਰਫਾਰਮੈਂਸ ਅਤੇ ਪ੍ਰੋਸਪੈਕਟਸ। Example 5. From the following, calculate earning per share. 50,000 equity shares of rupees 10 each. Rupees 5 lakh, 20,000, 12% preference shares of rupees 10 each, rupees 2 lakh, 10% debentures, rupees 1 lakh, net profit before interest and tax, rupees 60,000, rate of tax 30%. Earning per share is calculated by dividing net profit after interest, tax and preference dividend by number of equity shares. Calculation of net profit after interest, tax and preference dividend. Net profit before interest and tax rupees 60,000 less interest 10% of rupees 1 lakh, rupees 10,000, profit after interest rupees 50,000 less tax 30% of rupees 50,000, rupees 15,000, profit after interest and tax rupees 35,000 less preference dividend 12% of rupees 2 lakh, rupees
24,000, profit after interest, tax and preference dividend rupees 11,000। इस प्रकार अर्निंग पर शेयर 11,000 डिवाइडेड बाय 50,000 इक्वल टू 0.22 रुपीज पाव के 22 पैसे। प्रति शेयर लाभ अंश दर्द, डिविडेंड पर शेयर रेशो। ਇਹ ਰੇਸ਼ੋ ਪਰ ਸ਼ੇਅਰ ਬੇਸਿਸ ਤੇ ਇਕੁਇਟੀ ਸ਼ੇਅਰ ਹੋਲਡਰਸ ਵਿਚਕਾਰ ਵੰਡੇ ਡਿਵੀਡੈਂਡ ਨੂੰ ਮੇਜਰ ਕਰਦੀ ਹੈ। ਇਸ ਦੀ ਗਣਨਾ ਇਸ ਤਰ੍ਹਾਂ ਕੀਤੀ ਜਾਂਦੀ ਹੈ, ਡਿਵੀਡੈਂਡ ਪਰ ਸ਼ੇਅਰ ਰੇਸ਼ੋ is equal to profit distributed as equity dividend divided by number of equity shares। ਇਸ ਰੇਸ਼ੋ ਦੀ ਕੈਲਕੂਲੇਸ਼ਨ ਦਾ ਆਬਜੈਕਟਿਵ ਜਾਣਨਾ ਹੁੰਦਾ ਹੈ ਡਿਵੀਡੈਂਡ ਦੇ ਤਰੀਕੇ ਦੁਆਰਾ ਇੱਕ ਇਕੁਇਟੀ ਸ਼ੇਅਰ ਹੋਲਡਰ ਅਸਲ ਵਿੱਚ ਕੀ ਪ੍ਰਾਪਤ ਕਰਦਾ ਹੈ। ਇਹ ਰੇਟ ਆਫ ਅਰਨਿੰਗਸ ਨੂੰ ਦਰਸਾਉਂਦਾ ਹੈ ਜਿਹੜਾ ਪਰ ਸ਼ੇਅਰ ਬੇਸਿਸ ਤੇ ਉਹਨਾਂ ਦੇ ਇਨਵੈਸਟਮੈਂਟ ਤੇ ਅਸਲ ਵਿੱਚ ਇਨਵੈਸਟਰਸ ਦੁਆਰਾ ਪ੍ਰਾਪਤ ਹੁੰਦੀ ਹੈ। ਹਾਈ ਰੇਸ਼ੋ ਸਹੀ ਇਨਵੈਸਟਮੈਂਟ ਡਿਸੀਜਨ। Example 6. From the following balance sheet of ABC Limited and the additional information, calculate dividend per share. Additional information. Net profit before interest and tax rupees 6 lakh, rate of tax 50%, dividend of 40% is declared on equity share. Dividend per share is calculated as profit distributed as equity dividend divided by number of equity shares. Number of equity shares is 1,000 as per the working notes and profit distributed as dividend is rupees 40,000 as shown in workings. Thus, dividend per share has come out to be rupees 40 per share. ਮੁੱਲ ਕਮਾਈ ਦਰ, price earning ratio। ਇਹ ਰੇਸ਼ੋ ਅਰਨਿੰਗ ਪਰ ਸ਼ੇਅਰ ਤੋਂ ਇੱਕ ਇਕੁਇਟੀ ਸ਼ੇਅਰ ਦੀ ਮਾਰਕੀਟ ਪ੍ਰਾਈਸ ਨੂੰ ਮੇਜਰ ਕਰਦੀ ਹੈ। ਇਸ ਨੂੰ ਇਸ ਤਰ੍ਹਾਂ ਕੈਲਕੂਲੇਟ ਕੀਤਾ ਜਾਂਦਾ ਹੈ, ਪ੍ਰਾਈਸ ਅਰਨਿੰਗ ਰੇਸ਼ੋ PE ਰੇਸ਼ੋ is equal to current market price of share divided by earning per share EPS। ਇਸ ਰੇਸ਼ੋ ਦਾ ਆਬਜੈਕਟਿਵ ਇਹ ਜਾਣਨਾ ਹੁੰਦਾ ਹੈ ਕਿ ਅਰਨਿੰਗ ਦੇ ਪਰ ਰੁਪੀ ਤੇ ਇਨਵੈਸਟਰ ਪੇਮੈਂਟ ਲਈ ਕਿੰਨਾ ਤਿਆਰ ਹੈ। ਇਹ ਰੇਸ਼ੋ ਇਕੁਇਟੀ ਸ਼ੇਅਰ ਦੀ ਵੈਲਿਊ ਨੂੰ ਸੁਨਿਸ਼ਚਿਤ ਕਰਨ ਵਿੱਚ ਮਦਦ ਕਰਦੀ ਹੈ ਜੇਕਰ ਅਰਨਿੰਗ ਪਰ ਸ਼ੇਅਰ ਅਤੇ ਉਸ ਇੰਡਸਟਰੀ ਦੀ ਪ੍ਰੋਬੇਬਲ ਪ੍ਰਾਈਸ ਅਰਨਿੰਗ ਰੇਸ਼ੋ ਜਿਸ ਨਾਲ ਕੰਪਨੀ ਸੰਬੰਧ ਰੱਖਦੀ ਹੈ ਅਵੇਲੇਬਲ ਹੈ। ਇੱਕ ਹਾਈ ਰੇਸ਼ੋ ਹਾਈ ਅਰਨਿੰਗ ਪੋਟੈਂਸ਼ੀਅਲ ਅਤੇ ਇੱਕ ਲੋ ਰੇਸ਼ੋ ਦ ਲੋ ਅਰਨਿੰਗ ਪੋਟੈਂਸ਼ੀਅਲ ਨੂੰ ਦਰਸਾਉਂਦੀ ਹੈ। ਇਹ ਰੇਸ਼ੋ ਕੰਪਨੀ ਦੀ ਇਕੁਇਟੀ ਤੇ ਮਾਰਕੀਟ ਕੌਨਫੀਡੈਂਸ ਨੂੰ ਦੱਸਦੀ ਹੈ। ਅਸੀਂ ਇਸ ਐਪੀਸੋਡ ਵਿੱਚ ਇਹਨਾਂ ਬਾਰੇ ਸਿੱਖਿਆ ਹੈ, ਵਰਕਿੰਗ ਕੈਪੀਟਲ ਟਰਨਓਵਰ, ਫਿਕਸਡ ਅਸੈਟਸ ਟਰਨਓਵਰ, ਕਰੰਟ ਅਸੈਟਸ ਟਰਨਓਵਰ, ਪ੍ਰੋਫਿਟੇਬਿਲਿਟੀ ਰੇਸ਼ੋਜ਼, ਰਿਟਰਨ ਔਨ ਇਨਵੈਸਟਮੈਂਟ, earning per share, dividend per share, price earning ratio। ਉਮੀਦ ਕਰਦੀ ਹਾਂ ਤੁਹਾਨੂੰ ਇਹ ਐਪੀਸੋਡ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।